हेलो, सत श्री अकाल जी। मेरा नाम है गगनदीप सेखों अते तुहाडा सारयां दा स्वागत है श्री गुरु रामदास कोचिंग सेंटर वल्लों। दोस्तों, जिस तरह के पहला असी मास्टर केडर दियां पोस्टां हन जो अप्लाई कीतियां सन अते यह बहुत ही ज़्यादा वड्डी खुशखबरी है उन्हां दे लई जो मास्टर केडर दियां पोस्टां नूं अप्लाई नहीं कर सके सन, क्योंकि कोरोना वायरस करके जो कि बैंकों के विच बहुत ज़्यादा भीड़ होने करके वो फीस नहीं भर सके सन। उस करके उन्होंने जो सन पोस्टा दे फॉर्म सन वो रह गए सन। तां हुण सिक्ख्या विभाग वालों नोटिफिकेशन जो जारी की गई है उन्हां दे लई ही जो पोस्टां नूं अप्लाई नहीं कर सके सन, तां इस दे विच उन्होंने यही कहा है कि जो 28/2/2020 नूं पोस्टां दी रिक्रूटमेंट आई सी तां उस दे विच पोस्टां सन जो निकलियां सन वक्खो वक्खरे विषयां दे नाल संबंधित सन जो वो अप्लाई कीतियां सन। तां कुछ क स्टूडेंट हन वो इन्हां नूं अप्लाई नहीं कर सके सन, कुछ क दा सी जो डाटा गलत हो गया सी, तां उन्हां दे लई ही यह दोबारा फिर है कि वो इस पोस्टां नूं दोबारा फिर अप्लाई कर सकनगे। अते मैं तुहानूं दस दिन्ना हाँ कि 10/8/2020 नूं यह नोटिफिकेशन जारी कीता गया सी सिक्ख्या विभाग वल्लों। अते इस दे विच सब तो पहला जो साइंस है सब्जेक्ट है उस दियां कैटेगरीज दित्तियां गईयां हन जो कि टोटल 1207 हन अते बाकी कैटेगरी वाइज जो हन वंडियां गईयां हन। नेक्स्ट इस तो है जो अपनियां दूसरे विषयां दियां भी हन, बट मेन चीज़ ये है दोस्तों कि जो इन्हां नूं अप्लाई नहीं कर सके हन उन्हां दे लई बहुत ही ज़्यादा वड्डी खुशखबरी है कि वो इन्हां नूं अप्लाई कर सकनगे। हुण कदों तक 25/8/2020 तक शाम नूं 5 बजे तक वो इन्हां नूं अप्लाई कर सकनगे। वो की हन एजुकेशन रिक्रूटमेंट बोर्ड .com साइट है जो इन्हां दी ऑफिशियल साइट है उस दे उपर जाणगे। जिन्हां ने यह अप्लाई नहीं किया वो इस वैबसाइट पर जाके ऑनलाइन मिति जो दिती गई है 25/8/2020 ते अप्लाई कर सकते हैं साइट पर इस तरीक तक। अते बाद विच की है जो बैंक विच फीस जमा करवानी है उसकी भी डेट है 27/8/2020 शाम को 5 बजे तक। तो सब तो वड्डी खुशखबरी यही है कि वो इन्हां पोस्टां नूं अप्लाई कर सकनगे। जिस तरह के पहला किया गया सी कि जिन्हों का पीटेट क्लीयर है वो इन्हों अप्लाई कर सकते हैं, मीनस सारिया शर्त उगियां जो 28/2/2020 नूं कही गई सन। जिस तरह इन्होंने कहा है 28/2/2020 नूं दिते विज्ञापन वालिया ही रहनगियां शर्त जो कि विभाग की वैबसाइट पर उपलब्ध हैं। तां यही मेन तुहाडे लई बहुत ही ज़्यादा वधिया खुशखबरी है कि तुसीं इन्हां पोस्टां नूं अप्लाई कर सकोगे। तां तुसीं तैयारी अपनी करते रहो, तैयारी दे फोकस रखो, तुसीं ओनली उसे सब्जेक्ट ते फोकस रखना है जिस ते तुहाडी कमांड है। जिस तरह साइंस हो गया, इंग्लिश हो गया, इन्होंने अंग्रेजी लिखा हुआ है, मीन इंग्लिश कैटेगरीज वाइज उन्होंने डिस्ट्रीब्यूट कीतियां हुई हैं। 955 टोटल हैं जिस तरह हिसाब है, मीनस मैथ है, इन्हां दियां पोस्टां 964 हैं। उस तो अगे समाजिक सिक्ख्या मीनस SST जिन्हां का कंबीनेशन SST है उन्हां दियां टोटल 54 हैं अते 10 की हन जरनल दियां हन। बाकी कैटेगरी वाइज होर भी पोस्टां हन। तां दोस्तों मैं तुहानूं यही कहांगा कि जिस सब्जेक्ट दे तुहाडी कमांड है तुसीं ओनली उसे दी ही तैयारी करनी है। ये नहीं है
ਕਿ ਕਿਤੇ ਉਹ ਗੱਲ ਹੋ ਜਾਵੇ ਕਿ ਦੋ ਕਿਸ਼ਤੀਆਂ ਦੇ ਵਿੱਚ ਪੈਰ ਰੱਖੇ ਹੋਏ ਹਨ ਅਤੇ ਪਾਣੀ ਵਿੱਚ ਜਾ ਰਹੀਆਂ ਹਨ ਅਤੇ ਕੀ ਹੈ ਅਸੀਂ ਡਿੱਗ ਪੈਂਦੇ ਹਾਂ, ਪਰ ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਓਨਲੀ ਇੱਕੋ ਕਿਸ਼ਤੀ 'ਤੇ ਰਹਿਣਾ ਹੈ ਅਤੇ ਆਪਣੇ ਏਮ 'ਤੇ ਟੀਚੇ 'ਤੇ ਪਹੁੰਚਣਾ ਹੈ। ਮੀਨਸ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਓਨਲੀ ਜਿਸ ਸਬਜੈਕਟ 'ਤੇ ਸਾਡੀ ਕਮਾਂਡ ਹੈ ਅਸੀਂ ਉਹੀ ਸਬਜੈਕਟ 'ਤੇ ਕਮਾਂਡ ਰੱਖਣੀ ਹੈ ਅਤੇ ਪੂਰੀ ਤਿਆਰੀ ਨਾਲ ਉਸ ਸਬਜੈਕਟ ਨੂੰ ਪੜ੍ਹ ਕੇ ਪੇਪਰ ਨੂੰ ਕਰੈਕ ਕਰਨਾ ਹੈ। ਪੰਜਾਬੀ ਹੈ, ਪੰਜਾਬੀ ਦੇ ਵਿੱਚ ਵੀ ਉਸੇ ਤਰ੍ਹਾਂ ਹਨ, ਇਸ ਦੀਆਂ 62 ਪੋਸਟਾਂ ਹਨ। ਜਿੰਨੀਆਂ ਵੀ ਹਨ ਹਿੰਦੀ ਦੀਆਂ ਹੋ ਗਈਆਂ, ਜਿੰਨੇ ਵੀ ਹਨ ਇਹ ਹਿੰਦੀ ਤੱਕ ਦਿੱਤੇ ਹਨ, 52 ਪੋਸਟਾਂ। ਠੀਕ ਹੈ ਜੀ, ਤਾਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਕਿ ਜਿਸ ਤਰ੍ਹਾਂ ਕਿ ਆਪਾਂ ਹਿੰਦੀ ਦੀ ਗੱਲ ਕਰੀਏ ਜਾਂ ਹੋਰ ਵੀ ਸਬਜੈਕਟ ਦੀ ਗੱਲ ਕਰੀਏ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇੰਨੇ ਸਬਜੈਕਟ ਹਨ। ਅਸੀਂ ਕੁਝ ਕੁ ਜਿਨ੍ਹਾਂ ਨੂੰ ਨਹੀਂ ਪਤਾ ਹੈ ਉਹ ਦੋਨੇ ਸਬਜੈਕਟ ਦੀ ਤਿਆਰੀ ਕਰਨ ਲੱਗ ਜਾਂਦੇ ਹਨ, ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜੇ ਸਾਡਾ SST ਐਂਡ ਪੰਜਾਬੀ ਹੈ ਕੰਬੀਨੇਸ਼ਨ, ਤਾਂ ਅਸੀਂ ਦੋਨਾਂ ਦੀ ਤਿਆਰੀ ਕਰਨ ਲੱਗ ਜਾਂਦੇ ਹਾਂ, ਪਰ ਕੀ ਹੈ ਕਿ ਅਸੀਂ ਆਪਣੇ ਟੀਚੇ ਨੂੰ ਨਹੀਂ ਪਾ ਸਕਦੇ। ਜੋ ਸਾਡਾ ਫੋਕਸ ਹੁੰਦਾ ਹੈ ਜੋਬ ਲੈਣ ਦਾ, ਗੌਰਮੈਂਟ ਜੋਬ ਪ੍ਰਾਪਤ ਕਰਨ ਦਾ, ਅਸੀਂ ਨਹੀਂ ਪ੍ਰਾਪਤ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਮੀਨਸ ਇਹ ਦੋ ਕਿਸ਼ਤੀਆਂ ਹਨ, ਇਸ ਦੇ ਉੱਪਰ ਅਸੀਂ ਖੜ੍ਹੇ ਹੋਏ ਹਾਂ ਅਤੇ ਅਸੀਂ ਕੀ ਹਾਂ, ਡਿੱਗ ਪੈਂਦੇ ਹਾਂ ਪਾਣੀ ਦੇ ਵਿੱਚ। ਮੀਨਸ ਕਹਿਣ ਦਾ ਮਤਲਬ ਇਹ ਹੈ ਦੋਸਤੋ ਕਿ ਅਸੀਂ ਉਸ ਸਬਜੈਕਟ ਦੀ ਤਿਆਰੀ ਕਰੀਏ ਜਿਸ 'ਤੇ ਸਾਡੀ ਕਮਾਂਡ ਹੋਵੇਗੀ। ਅਤੇ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ ਜੋ ਕਿ ਤੁਹਾਨੂੰ ਫ੍ਰੀ ਕੋਚਿੰਗ ਪ੍ਰੋਵਾਈਡ ਕਰ ਰਿਹਾ ਹੈ ਅਤੇ ਸਮਾਰਟਨੈਸ ਅਪਰੋਚ ਹੈ, ਸਮਾਰਟਨੈਸ ਵਰਕ ਹੈ, ਜੋ ਤੁਹਾਨੂੰ ਉਸ ਦੇ ਰਾਹੀਂ ਵੀਡੀਓਜ਼ ਅਪਲੋਡ ਕੀਤੀਆਂ ਗਈਆਂ ਹਨ ਅਤੇ ਹੋਰ ਵੀ ਅਪਲੋਡ ਕੀਤੀਆਂ ਜਾਣਗੀਆਂ, ਤਾਂ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਰੋ, ਕਿਉਂਕਿ ਬਹੁਤ ਵਧੀਆ ਉਸ ਦੇ ਵਿੱਚ ਦਿੱਤਾ ਗਿਆ ਹੈ ਅਤੇ ਉਹੀ ਦਿੱਤਾ ਗਿਆ ਹੈ ਜੋ ਪ੍ਰੀਵੀਅਸ ਐਗਜ਼ਾਮ ਦੇ ਵਿੱਚ ਕੁਸ਼ਚਨ ਬਣੇ ਹਨ ਅਤੇ ਹੋਰ ਵੀ ਬਣ ਸਕਦੇ ਹਨ। ਤਾਂ ਤੁਸੀਂ ਓਨਲੀ ਉਹੀ ਕਰਨਾ ਹੈ ਜੋ ਕਿ ਪਹਿਲਾਂ ਪੇਪਰ ਦੇ ਵਿੱਚ ਆ ਗਿਆ ਹੈ ਅਤੇ ਆ ਸਕਦਾ ਹੈ, ਪੋਸੀਬਿਲਟੀ ਹੈ, ਬਟ ਅਸੀਂ ਉਹ ਚੀਜ਼ ਨਹੀਂ ਪੜ੍ਹਨੀ ਜੋ ਪੇਪਰ ਦੇ ਵਿੱਚ ਆਉਣੀ ਹੀ ਨਹੀਂ, ਅਸੀਂ ਉਹ ਚੀਜ਼ ਬਿਲਕੁਲ ਵੀ ਨਹੀਂ ਪੜ੍ਹਨੀ। ਅਤੇ ਜੇਕਰ ਨੋਟਸਾਂ ਦੀ ਗੱਲ ਕਰੀਏ ਤਾਂ ਨੋਟਸ ਦੇ ਵਿੱਚ ਕੀ ਹੁੰਦਾ ਹੈ, ਬਣਾਉਣੇ ਬਹੁਤ ਔਖੇ ਹੁੰਦੇ ਹਨ, ਤਾਂ ਉਹ ਵੀ ਤੁਹਾਨੂੰ ਇਸ ਚੈਨਲ ਦੇ ਰਾਹੀਂ ਪਤਾ ਲੱਗ ਜਾਵੇਗਾ ਕਿ ਅਸੀਂ ਨੋਟਸ ਨੂੰ ਕਿਸ ਤਰ੍ਹਾਂ ਬਣਾਉਣਾ ਹੈ। ਪਹਿਲੀ ਗੱਲ ਤਾਂ ਜੋ ਸਬਜੈਕਟ ਹਨ ਉਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਕਿ SST ਮੈਥ, ਪੰਜਾਬੀ, ਸਾਇੰਸ, ਇਹਨਾਂ ਦੇ ਸਾਇੰਸ ਦੇ MCQ ਹਨ, ਪੰਜਾਬੀ ਮੈਥ SST ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਗਈਆਂ ਹਨ ਅਤੇ ਇਸ ਤੋਂ ਅੱਗੇ ਵੀ ਕੰਟੀਨਿਊ ਚੱਲ ਰਹੀਆਂ ਹਨ, ਤਾਂ ਉਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖੋ, ਕਿਉਂਕਿ ਉਹਨਾਂ ਦੇ ਵਿੱਚੋਂ ਹੀ ਕੁਸ਼ਚਨ ਆਉਣੇ ਹਨ ਅਤੇ ਤੁਹਾਡਾ ਪੇਪਰ ਹੈ ਜੋ ਉਹ ਤੁਸੀਂ ਕਰੈਕ ਕਰ ਸਕੋਗੇ ਅਤੇ ਮੈਰਿਟ ਦੇ ਵਿੱਚ ਜਾ ਸਕੋਗੇ। ਅਸੀਂ ਉਹ ਨਹੀਂ ਕਰਨਾ ਕਿ ਸਾਡਾ ਨੰਬਰ ਹੈ ਜੋ ਉਹ ਅਸੀਂ ਵੇਟਿੰਗ ਦੇ ਵਿੱਚ ਆ ਜਾਈਏ ਅਤੇ ਬਾਅਦ ਵਿੱਚ ਕੀ ਹੈ ਅਸੀਂ ਵੇਟਿੰਗ ਦੀ ਲਿਸਟ ਨੂੰ ਹੀ ਦੇਖਦੇ ਰਹਿੰਦੇ ਹਾਂ ਕਿ ਸਾਡਾ ਨੰਬਰ ਆਇਆ ਹੈ ਜਾਂ ਨਹੀਂ, ਤਾਂ ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਸਿੱਧਾ ਟੋਪ 'ਤੇ ਜਾ ਕੇ ਬੈਠਣਾ ਹੈ, ਥੱਲੇ ਵੱਲ ਦੇਖਣਾ ਹੈ, ਮੀਨਸ ਇੱਥੋਂ ਜਾ ਕੇ ਅਸੀਂ ਥੱਲੇ ਵੱਲ ਦੇਖਣਾ ਹੈ, ਨਾ ਕਿ ਅਸੀਂ ਕੀ ਕਰਨਾ ਹੈ ਥੱਲੇ ਬਹਿ ਕੇ ਉੱਪਰ ਵੱਲ ਨੂੰ ਦੇਖਣਾ ਹੈ, ਵੀ ਜੋ ਉੱਪਰ ਬੈਠਾ ਹੈ ਉਸ ਵੱਲ ਦੇਖਣਾ ਹੈ, ਤਾਂ ਸਾਡੀ ਵਾਰੀ ਹੀ ਨਹੀਂ ਆਵੇਗੀ, ਤਾਂ ਅਸੀਂ ਕੀ ਕਰਨਾ ਹੈ, ਅਸੀਂ ਉੱਪਰੋਂ ਬੈਠ ਕੇ ਥੱਲੇ ਵੱਲ ਨੂੰ ਦੇਖਣਾ ਹੈ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਤਿਆਰੀ ਨੂੰ ਬਹੁਤ ਹੀ ਵਧੀਆ ਢੰਗ ਨਾਲ ਕਰੋ, ਤਾਂ ਜੋ ਪੇਪਰ ਨੂੰ ਤੁਸੀਂ ਈਜ਼ੀਲੀ ਕਰੈਕ ਕਰ ਸਕੋ। ਤੁਸੀਂ ਪੋਸਟਾਂ ਬਿਲਕੁਲ ਨਹੀਂ ਦੇਖਣੀਆਂ ਕਿ 10 ਹਨ, 5 ਹਨ ਜਾਂ 2 ਹਨ, ਤੁਸੀਂ ਓਨਲੀ ਫੋਕਸ ਕਰਨਾ ਹੈ ਕਿ ਮੈਂ ਓਨਲੀ ਇੱਕ ਸੀਟ ਹੀ ਲੈਣੀ ਹੈ। ਜੇਕਰ ਤੁਹਾਡੇ ਸਾਰਿਆਂ ਦੇ ਮਾਇੰਡ ਵਿੱਚ ਇਹ ਸੈੱਟ ਹੋ ਗਿਆ ਕਿ ਇੱਕੋ ਸੀਟ ਹੀ ਮੈਨੂੰ ਚਾਹੀਦੀ ਹੈ ਗੌਰਮੈਂਟ ਜੋਬ ਦੇ ਲਈ,
ਤਾਂ ਤੁਸੀਂ ਈਜ਼ਲੀ ਕੀ ਹੈ ਇਸ ਨੂੰ ਕਰੈਕ ਕਰ ਸਕੋਗੇ। ਤਾਂ ਇਹੀ ਹੈ, ਇਹ ਇਸ ਨੂੰ ਕਹਿੰਦੇ ਹਾਂ ਅਸੀਂ ਸਮਾਰਟਨੈਸ ਐਪਰੋਚ। ਤਾਂ ਸਮਾਰਟਨੈਸ ਐਪਰੋਚ ਦੇ ਲਈ ਸਾਨੂੰ ਬਹੁਤ ਚੀਜ਼ਾਂ ਦਾ ਪਤਾ ਹੋਣਾ ਜ਼ਰੂਰੀ ਹੈ। ਤਾਂ ਤੁਸੀਂ ਕੀ ਹੈ, ਤੁਸੀਂ ਇਸ ਚੈਨਲ ਦੀ ਪਲੇਲਿਸਟ ਵਿੱਚ ਜਾ ਸਕਦੇ ਹੋ। ਮੈਂ ਸਾਰੀਆਂ ਵੀਡੀਓ ਜੋ ਅਪਲੋਡ ਕਰਦਾ ਹਾਂ ਤੁਹਾਨੂੰ ਪ੍ਰੋਵਾਈਡ ਕਰਦਾ ਹਾਂ ਜਾਂ ਕਰ ਚੁੱਕਾ ਹਾਂ, ਸਾਰੀਆਂ ਕੀ ਹਨ ਪਲੇਲਿਸਟ ਦੇ ਵਿੱਚ, ਮੈਂ ਉਹਨਾਂ ਨੂੰ ਪਾ ਦਿੰਦਾ ਹਾਂ ਤਾਂ ਜੋ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਤਾਂ ਤੁਸੀਂ ਇਸ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਪੰਜਾਬੀ SST ਦੇ ਵਿੱਚ ਹਿਸਟਰੀ, ਪੋਲੀਟੀਕਲ ਸਾਇੰਸ, ਇਕੋਨਮਿਕਸ ਐਂਡ ਅਦਰ ਸਬਜੈਕਟ ਜੋ ਵੀ ਹਨ ਉਹ ਤੁਸੀਂ ਦੇਖ ਸਕਦੇ ਹੋ। ਤਾਂ ਤੁਹਾਨੂੰ ਉਹ ਪਤਾ ਲੱਗ ਜਾਣਗੇ ਅਤੇ ਹੋਰ ਵੀ ਵੀਡੀਓਜ਼ ਅਪਲੋਡ ਕੀਤੀਆਂ ਜਾਣਗੀਆਂ, ਪ੍ਰੋਵਾਈਡ ਕੀਤੀਆਂ ਜਾਣਗੀਆਂ ਤੁਹਾਨੂੰ। ਅਤੇ ਜੋ ਇਹ ਐਗਜ਼ਾਮ ਹੈ ਇਹ ਬਿਲਕੁਲ ਹਜੇ ਤੱਕ ਨਹੀਂ ਆਉਂਦਾ, ਇਹ ਕਦ ਆਵੇਗਾ, ਜਦ ਕਰੋਨਾ ਹੈ ਜੋ ਸਾਡਾ ਡਿਸੀਜ ਚੱਲ ਰਹੀ ਹੈ ਇਸਦਾ ਵੈਕਸੀਨ ਤਿਆਰ ਹੋ ਜਾਵੇਗਾ। ਤਾਂ ਤੁਸੀਂ ਉਦੋਂ ਤੱਕ ਪ੍ਰੈਪਰੇਸ਼ਨ ਕਰਨੀ ਹੈ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ 70% ਜੋ ਹੈ ਉਹ ਕੋਚਿੰਗ ਸੈਂਟਰ ਕਰਾਵੇਗਾ ਅਤੇ 30% ਹੈ ਉਹ ਕੀ ਹੈ ਕੈਂਡੀਡੇਟਸ 'ਤੇ ਨਿਰਭਰ ਹੈ, ਡਿਪੈਂਡ ਕੈਂਡੀਡੇਟਸ 'ਤੇ 30% ਹੈ ਅਤੇ 70% ਕੋਚਿੰਗ ਸੈਂਟਰ 'ਤੇ ਹਨ ਜਿੰਨੇ ਵੀ ਹਨ। ਤਾਂ ਤੁਸੀਂ ਇਹ ਨਹੀਂ ਕਹਿਣਾ ਕਿ ਕੋਚਿੰਗ ਸੈਂਟਰ ਹੀ ਸਾਨੂੰ ਜੋਬ ਦੇਵੇਗਾ, ਤਾਂ ਬਿਲਕੁਲ ਗਲਤ ਸੋਚਦੇ ਹੋ। 30% ਤੁਸੀਂ ਖੁਦ ਨੇ ਵੀ ਤਿਆਰੀ ਕਰਨੀ ਹੈ। ਬਟ ਜੇਕਰ ਤੁਸੀਂ ਰਾਮਦਾਸ ਕੋਚਿੰਗ ਸੈਂਟਰ, ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਤੋਂ ਤਿਆਰੀ ਕਰਦੇ ਹੋ ਤਾਂ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ ਜੋ ਵੀ ਨੋਟਸ ਬਣਾਉਣੇ ਹਨ ਉਹ ਕਿਸ ਤਰ੍ਹਾਂ ਬਣਾਉਣੇ ਹਨ। ਜੇਕਰ ਤੁਸੀਂ 30% ਖੁਦ ਕਰ ਰਹੇ ਹੋ ਤਾਂ ਤੁਸੀਂ ਖੁਦ ਦੇ ਜੋ ਨੋਟਸ ਹਨ ਕਿਸ ਤਰ੍ਹਾਂ ਬਣਾਉਣੇ ਹਨ ਤਾਂ ਤੁਸੀਂ ਈਜ਼ਲੀ ਬਣਾ ਸਕੋਗੇ। ਇਸ ਦੇ ਵਿੱਚ ਪਲੇਲਿਸਟ ਦੇ ਵਿੱਚ ਇੱਕ ਵੀਡੀਓ ਦਿੱਤੀ ਗਈ ਹੈ ਕਿ ਤੁਸੀਂ ਨੋਟਸ ਨੂੰ ਕਿਸ ਤਰ੍ਹਾਂ ਤਿਆਰੀ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਟਾਈਮ ਟੇਬਲ ਦੀ ਹੈ, ਟਾਈਮ ਟੇਬਲ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਈਜ਼ੀ ਹੈ। ਓਨਲੀ 2 ਸਬਜੈਕਟ ਹਨ, ਉਹਨਾਂ ਦੇ ਵਿੱਚੋਂ ਤੁਸੀਂ ਇੱਕੋ ਸਬਜੈਕਟ 'ਤੇ ਹੀ ਫੋਕਸ ਕਰਨਾ ਹੈ ਤਾਂ ਤੁਹਾਡੇ ਲਈ ਤਾਂ ਬਹੁਤ ਹੀ ਜ਼ਿਆਦਾ ਸੌਖਾ ਹੈ। ਜੋ ਪੇਪਰ ਹੈ ਤੁਹਾਡਾ 150 ਦਾ ਆਉਣਾ ਹੈ, 150 ਦੇ ਵਿੱਚੋਂ ਜਿੰਨੇ ਮਾਰਕਸ ਤੁਸੀਂ ਲੈ ਕੇ ਜਾ ਸਕਦੇ ਹੋ ਸਫੀਸੈਂਟ ਹਨ। ਮੀਨਜ਼ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਾਰੇ ਮੇਰੇ ਸਹੀ ਹਨ ਤਾਂ ਤੁਹਾਨੂੰ ਜੋਬ ਮਿਲ ਜਾਵੇਗੀ। ਮੈਂ ਤੁਹਾਨੂੰ ਕਿਹਾ ਹੈ ਐਕੂਰੈਂਸੀ ਰੱਖਣੀ ਹੈ, ਮੀਨਜ਼ ਸਾਰੇ ਸਹੀ ਹੁੰਦੇ ਹਨ। ਜੋ ਨੈਗੇਟਿਵ ਹੈ, ਮੀਨਜ਼ ਦੂਜੇ ਪੇਪਰਾਂ ਦੇ ਵਿੱਚ ਕੰਪੀਟੀਟਿਵ ਐਗਜ਼ਾਮ 'ਚ ਨੈਗੇਟਿਵ ਮਾਰਕਿੰਗ ਆਉਂਦੀ ਹੈ, ਅਸੀਂ ਜੋ ਸਾਨੂੰ ਨਹੀਂ ਆਉਂਦਾ ਅਸੀਂ ਉਸਨੂੰ ਛੱਡ ਦੇਣਾ ਹੈ, ਜੋ ਆਉਂਦਾ ਹੈ ਅਸੀਂ ਉਸੇ ਨੂੰ ਹੀ ਕਰਨਾ ਹੈ, ਤਾਂ ਸਾਡਾ ਕੀ ਹੈ ਟਾਈਮ ਬਚ ਜਾਵੇਗਾ। ਸੋ ਇਹ ਗੱਲਾਂ ਸਨ ਜੋ ਤੁਹਾਨੂੰ ਮੈਂ ਦੱਸਣੀਆਂ ਸਨ। ਅਤੇ ਇਹ ਸਭ ਤੋਂ ਵੱਡੀ ਖੁਸ਼ਖਬਰੀ ਹੈ ਕਿ ਜਿਨ੍ਹਾਂ ਨੇ ਇਹ ਪੋਸਟ ਨਹੀਂ ਭਰੀ ਉਹ ਇਸ ਨੂੰ ਅਪਲਾਈ ਕਰ ਸਕਦੇ ਹਨ, ਅਤੇ ਡੇਟਸ ਵੀ ਤੁਹਾਨੂੰ ਮੈਂ ਦੱਸ ਦਿੱਤੀਆਂ ਹਨ, ਤਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਵਾਲੀ ਗੱਲ ਹੈ। ਅਤੇ ਤੁਸੀਂ ਇਸ ਦੇ ਵਿੱਚੋਂ ਜੋ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ ਵੀਡੀਓਜ਼ ਪ੍ਰੋਵਾਈਡ ਕੀਤੀਆਂ ਗਈਆਂ ਹਨ ਉਹਨਾਂ ਦੀਆਂ ਪਲੇਲਿਸਟ ਦੇ ਵਿੱਚ ਜੋ ਸਬਜੈਕਟ ਵਾਈਜ਼ ਵੀਡੀਓਜ਼ ਪ੍ਰੋਵਾਈਡ ਕੀਤੀਆਂ ਗਈਆਂ ਹਨ ਉਸ ਦੇ ਵਿੱਚ ਅਪਲੋਡ ਕਰ ਦਿੱਤੀਆਂ ਗਈਆਂ ਹਨ, ਪਲੇਲਿਸਟ ਦੇ ਵਿੱਚ ਪਾ ਦਿੱਤੀਆਂ ਗਈਆਂ ਹਨ, ਤਾਂ ਤੁਸੀਂ ਦੇਖ ਸਕਦੇ ਹੋ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ